ਦੀਨਾਨਗਰ 'ਚ ਪਿਛਲੇ 40 ਦਿਨਾਂ ਤੋਂ ਧਰਨਾ ਲਗਾ ਕੇ ਬੈਠੇ ਕੱਚੇ ਸਫਾਈ ਸੇਵਕਾਂ ਨੇ ਅੱਜ ਪੰਜਾਬ ਸਰਕਾਰ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਸ਼ਹਿਰ ਵਿੱਚ ਰੋਸ ਮਾਰਚ ਕੱਢਿਆ। ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਵੱਲੋਂ ਸਫਾਈ ਕਰਮਚਾਰੀਆਂ ਨੂੰ ਪੱਕਾ ਕਰਨ ਸੰਬੰਧੀ ਨੋਟੀਫਿਕੇਸ਼ਨ ਕੱਢਿਆ ਗਿਆ ਹੈ, ਪਰ ਕੱਚੇ ਸਫਾਈ ਸੇਵਕਾਂ ਦਾ ਆਰੋਪ ਹੈ ਕਿ ਉਹਨਾਂ ਦਾ ਨੋਟੀਫਿਕੇਸ਼ਨ ਦੇ ਵਿੱਚ ਨਾਮ ਨਹੀਂ ਹੈ, ਜਿਸ ਦੇ ਚੱਲਦਿਆਂ ਉਹਨਾਂ ਪੰਜਾਬ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ। ਕੈਪਟਨ ਨੇ ਕੁਝ ਸਰਕਾਰਾਂ ਨੇ ਕੁਝ ਦਿਨ ਪਹਿਲਾਂ ਸਾਡੇ 15,000 ਮੁਲਾਜ਼ਮ ਨੂੰ ਪੱਕਾ ਕੀਤਾ ਸੀ। ਉਸ ਦੇ ਵਿੱਚ ਸਰ 15,000 ਸਾਡਾ ਮੁਲਾਜ਼ਮ ਪੱਕਾ ਕੀਤਾ। ਜਦੋਂ ਸਰਕਾਰ ਨੇ ਅੱਜ ਨੋਟੀਫਿਕੇਸ਼ਨ ਕੱਢਿਆ ਸਰ, ਨੋਟੀਫਿਕੇਸ਼ਨ ਦੇ ਵਿੱਚ 4,000 ਬੰਦਾ ਪੱਕਾ ਜੇ, ਬਾਕੀ ਬੰਦਿਆਂ ਕੋਈ ਵੀ ਨਹੀਂ ਜੋ ਜਿਹੜੇ ਸਾਡੇ ਆਊਟਸੋਰਸ ਦੇ ਬੰਦੇ ਕੰਮ ਕਰਦੇ ਆ। ਇਹਨਾਂ ਦੇ ਬਾਰੇ ਸਰਕਾਰ ਕੋਈ ਗੱਲਬਾਤ ਨਹੀਂ ਸੋਚ ਰਹੀ, ਨਾ ਇਹਨਾਂ ਦੇ ਬਾਰੇ ਕੋਈ ਗੱਲ ਸੋਚੀ ਜਾ ਰਹੀ ਆ। ਇਸ ਕਰਕੇ ਸਾਡੇ ਨਾਲ ਸਰ ਧੱਕਾ ਹੋ ਰਿਹਾ, ਸ਼ਰੇਆਮ ਧੱਕਾ ਹੋ ਰਿਹਾ, ਜੋ ਵੀ ਹੋ ਰਿਹਾ ਸਭ ਧੱਕਾ ਹੋ ਰਿਹਾ ਜੇ ਸਾਡੇ ਨਾਲ। ਇਸ ਕਰਕੇ ਅਸੀਂ ਨੋਟੀਫਿਕੇਸ਼ਨ ਨੂੰ ਜਲਾ ਕੇ ਸਰਕਾਰ ਵਿਰੁੱਧ ਪ੍ਰਦਰਸ਼ਨ ਕੀਤਾ ਕਿ ਸਾਡੇ ਬਾਰੇ ਕੋਈ ਹੱਲ ਕੀਤਾ ਜਾਵੇ ਸਾਡਾ। ਕਿੰਨੇ ਦਿਨ ਹੋ ਗਿਆ ਜੀ ਹੜਤਾਲ ਤੇ? ਸਰ 40 ਦਿਨ ਹੋ ਗਿਆ ਸਾਨੂੰ ਬੈਠੇ ਹੋਏ ਨੂੰ। ਪਰ ਇੱਕ ਚੀਜ਼ ਦੱਸੋ ਮੈਨੂੰ ਕਿ ਜਦੋਂ ਤੁਸੀਂ ਕੱਚੇ ਮੁਲਾਜ਼ਮਾਂ 'ਚ ਤੁਸੀਂ ਕੰਮ ਕਰਦੇ ਸੀ, ਤੁਸੀਂ ਆਪਣੀ ਜਿਹੜੀ ਜੋਬ ਹੈ ਜਿਹੜੀ ਇਹਨੂੰ ਕਰਦੇ ਸੀ, ਲਿਫਟਿੰਗ ਦਾ ਕੰਮ ਕਰਦੇ ਸੀ, ਤੇ ਜਿਹੜੀ ਕਮੇਟੀ ਘਰ ਵਾਲੇ ਆ, ਇਹਨਾਂ ਕੋਈ ਮਤਲਬ ਅਥੋਰਿਟੀ ਪਾਵਰ ਹੈਗੀ ਹੈ ਤੁਹਾਨੂੰ ਪੱਕੇ ਕਰਵਾਉਣ ਦੀ? ਇਹਨਾਂ ਕੋਲ ਸਰ ਪਤਾ ਨਹੀਂ, ਇਹਨਾਂ ਵਰਗੋ ਕੋਈ ਪਾਵਰ ਨਹੀਂ ਹੈ ਸਰ, ਜੋ ਵੀ ਕਰ ਸਕਦੀ ਸਰਕਾਰ ਕਰ ਸਕਦੀ ਹੈ। ਕਿੱਦਾਂ ਦੀ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪਿਆ ਇਹਨਾਂ ਦਿਨਾਂ ਦੇ ਵਿੱਚ ਜੀ? ਸਰ ਮੁਸ਼ਕਲਾਂ ਦੇ ਚਲੋ ਬਹੁਤ ਜ਼ਿਆਦੀਆਂ ਆਉਂਦੀਆਂ ਜੇ, ਕੁਛ ਗੱਲਾਂ ਵੀ ਆ, ਕੋਈ ਸਰਕਾਰ ਦੇ ਹੱਥ 'ਚ ਗੱਲਾਂ ਹੁੰਦੀਆਂ ਜੇ। ਪਰ ਇੱਕ ਚੰਗੇ ਨਾਗਰਿਕਤਾ ਹੋਣ ਦੇ ਨਾਲ ਨਾ ਤੁਹਾਨੂੰ ਤੁਹਾਡਾ ਫਰਜ਼ ਨਹੀਂ ਬਣਦਾ ਸ਼ਹਿਰ ਦੇ ਵਿੱਚ ਜਿਹੜਾ ਆ ਕੂੜਾ ਜਾਂ ਥਾਂ ਥਾਂ 'ਤੇ ਪਿਆ ਪਿਆ, ਤੁਹਾਡਾ ਆਪਣੀ ਰਿਸਪੋਂਸਿਬਿਲਟੀ ਨਹੀਂ ਸਮਝਦੇ ਇਸ ਨੂੰ ਕਿ ਮਤਲਬ ਕੂੜਾ ਚੁੱਕਣ ਨੂੰ ਜਾਂ ਕਿੱਦਾਂ, ਉਸ ਚੀਜ਼ ਨੂੰ ਕਿੱਦਾਂ ਦੇਖਦੇ? ਸਰ ਦੇਖੋ, ਇਹ ਸਾਡੀ ਰਿਸਪੋਂਸਿਬਿਲਟੀ ਹੈ, ਅਸੀਂ ਕੰਮ ਵੀ ਅਸੀਂ ਵੀ ਸ਼ਹਿਰ ਦੇ ਵਿੱਚ ਰਹਿੰਦੇ ਹਾਂ, ਅਸੀਂ ਵੀ ਸ਼ਹਿਰ 'ਚ ਕੰਮ ਕਰਦੇ ਹਾਂ, ਪਰ ਚੱਕਰ ਹੈ ਸਰ ਸ਼ਹਿਰ ਨੂੰ ਵੀ ਸਾਡੀ ਥੋੜ੍ਹੀ ਸਪੋਰਟ ਕਰਨੀ ਚਾਹੀਦੀ ਆ ਕਿ ਇਹਨਾਂ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ। ਸਰ ਕੁਛ ਸਾਡੇ ਵਿੱਚ ਬੰਦੇ ਹੈਗੇ, ਕਈਆਂ ਨੂੰ 15 ਸਾਲ, ਕਈਆਂ ਨੂੰ 20 ਸਾਲ ਹੋ ਗਏ ਕੰਮ ਕਰਦੇ, ਇਸ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਇਸ ਕਰਕੇ ਸਾਡਾ ਸੰਘਰਸ਼ ਜਾਰੀ ਹੈ ਸਰ। ਹੁਣ ਜਿਹੜਾ ਸ਼ਹਿਰ ਦਾ ਕੂੜਾ ਹੈ ਉਹ ਕਿੱਦਾਂ ਚੁੱਕਿਆ ਜਾ ਰਿਹਾ, ਕੋਈ ਹੈ ਨੌਲੇਜ ਇਹਦੇ ਬਾਰੇ? ਸਰ ਇਸ ਬਾਰੇ ਕੋਈ ਨੌਲੇਜ ਨਹੀਂ। ਦੀਨਾਨਗਰ ਤੋਂ ਬਿਊਰੋ ਰਿਪੋਰਟ, NC7 ਨਿਊਜ਼।